नाल स्टूडियो विच हाजिर हैं मेरे नाल बरबीर सिंह मोमी जो पंजाबी दे प्रसिद्ध लेखक हैं ते उन्हां दे नाल हैं भाग लैण वाले सरदार इकबाल सिंह चौहान जो इत्थे वेलिंगटन काउंटी दे विच पिछले एक दहाके तो अध्यापक हैं अते पंजाबी साहित्य दे काफ़ी रसीए हैं। परिवार साहब स्टूडियो विच आउण लई तुहाडा बहुत बहुत धन्यवाद ते मैं थोड़ा स्वागत करदा। तुसी साढ़े शहर आयो इस संबंध विच असी तुहानू कुछ पुछना चाहांगे कि यह 18 सालों का एडा लंबा सफ़र तुसी किवें तय किया, इहदे विच बहुत सारियां औकड़ां भी आईयां, ठीक, बहुत सारी सफलता भी मिली और यह गल हुण किसे होर प्रशंसा की मुहताज नहीं क्योंकि विश्व विच बैठा पंजाबी इस गल तो चंगी तरह जान गया कि देश प्रदेश अखबार ने किन्नी कु सेवा किस पद्धर ते किस खेत्र विच किस म्यार दी सेवा कीती है, यह हुण किसे प्रशंसा दी तुहाडी मेहरबानी। सो इस संबंध विच पहला प्रश्न बलबीर सिंह जी मम्मी तुहाडे कोलों पुछणगे। जरूर बलबीर सिंह। परिवार साहब वैसे तो चौहान साहब ने अखबार बारे तो काफ़ी कुछ दस दिता है और ये अखबार कोई जान पहचान का मुहताज भी नहीं है, इन्ना सारे दुनिया में ये पंजाबी का सब तो मशहूर और कामयाब अखबार है, इस वास्ते मैं तुहानू वधाई दिंदा हाँ। पर मैं नाल दी नाल तुहानू ये सवाल करना चाहवागा कि इस अखबार में इस शिखर तक पहुँचने विच ठीक है तुसी बड़ा लम्मा एक सफ़र किया है, पर मैं उस तुहाडे को पुछना चाहवांगा भी वो किहड़ी ऐसी कशिश सी, किहड़ी ऐसी गल सी जिन्हें तुहानू पत्रकारी दे खेत्र विच लिया खड़ा किया, या कोई ऐसा किहड़ा वो केंद्र स्रोत सी, या कोई ऐसा कोई व्यक्ति विशेष सी, या कोई ऐसी घटना सी जिसने तुहानू पत्रकारी दा शौक जगाया ते अज तुसी संसार दे पंजाबी दे प्रसिद्ध पत्रकारां विचों इक नामवर पत्रकार हो। मोमी जी मेरा ख्याल है कि तुसी मेरे इस विचार नाल सहमत होवोगे कि किसी बच्चे ने जिंदगी विच जो कुछ भी बनना हुंदा उहदे उत्ते उहदी मां दा बहुत प्रभाव हुंदा, और इसे तरह मेरी मां ने गुरुद्वारे विच सुखना सुख लई सी कि हे परमात्मा एक कुड़ियां पैदा होई जा रही हैं, जे एक लड़के की दात भी मिल जाए तो मैं उस बच्चे नूं तेरे दरबार विच तेरा जस गाउण लावां। उहदी मुराद पूरी हो गई और मेरा ख्याल है कि मैं अजे स्कूले भी नहीं सी जाण लगा, 3-4 साल दा होऊंगा जो बोलना ही शुरू कीता सी तां उहने मैनूं गुरुद्वारे दी स्टेज दे उत्ते छोटी छोटी कविता पढ़न ला दित्ता। ठीक है। और ये हर साल ये चीज़ वधदी गई, फिर मेरे सके मामे ने मेरी माँ दे भरा ने ही छोटी छोटी कविता लिख के देनी शुरू करती, मैं वह बोलनी शुरू करती, हौली हौली मैं वह नज़मा आप लिखण लग पिया ते इत्थों तां मेरा पंजाबी जबान नाल स्नेह हो गया। और जिथों तक पत्रकारी का सवाल है, जदों कदे भी मैं किसी मेले च जलसे च जांदा सी ते उत्थे जदों पुलिस बाकी हजूम नूं रोक दिंदी सी तां एक खास किस्म दी गड्डी नूं नहीं सी रोकदी और उहदे पिछे प्रेस लिखा आउंदा सी लाल अखरां च। अच्छा अच्छा। और उह लाल अखर मेरे अजे तक भी हड्डां च रचे आ भी इह प्रेस नूं क्यों नहीं कोई रोकदा, कोई मिनिस्टर भी आउंदा ते इह मोहरे, ठीक है, उह ऐसी दिमाग च उह चीज़ प्रेस दे इह 4-5 लफ्ज़ लाल अखरां दे खुब्बे कि इह पहलों तां अंदर समाए रहे। और मैं 1962 जदों इंग्लैंड गया ते उत्थे हालात फैक्ट्रियां दे हालात च असी टले नहीं सीगे और मूहरे जदों साडे अंग्रेज मालकां ने सानूं ट्रीट कुछ इस किस्म दा कीता कि उह जिदां जानवर नूं खिच के लिजाईदा इहो तां उंगली नाल तां उह इशारे करदे सी और उत्थों कुछ उह जिहड़े प्रेस दे अखर सी उहनां ने अंदरों पत्रकारी दे रूप च सामने आया। एक साल बाद मैं रबड़ फैक्ट्री च काम कीता सी ते साल बाद मैं तहिया कर लिया भी काम ए नहीं करना और ओ दिता मैं छड्ड, स्वतंत्रता दी भावना शायद भुखे मर जाना ए काम नहीं करना ते गां फिर कर औकड़ां ते आउणियां ही सीगियां, जबरदस्त औकड़ां भी आईयां। जानी मेरा कहण दा मतलब है कि पत्रकारी दा कुछ मां दा ही प्रभाव और कुछ लाल अखर और कुछ गां इंडिपेंडेंट विचार
ਔਰ ਫੈਕਟਰੀ ਦਾ ਜਿਹੜੀ ਔਰ ਫੈਕਟਰੀ ਦਾ ਮਾਹੌਲ ਸੀ ਸਖਤ ਸਖਤ ਮਕੈਨੀਕਲ ਜ਼ਿੰਦਗੀ ਉਹਨੇ ਮੈਨੂੰ ਦਰਸਲ ਇਸ ਰਾਹ ਮੇਰੇ ਖਿਆਲ ਮੈਂ ਇਹ ਕਹਾਂਗਾ ਵੀ ਉਹ ਜਿਹੜੇ ਉਹ ਲਾਲ ਅੱਖਰਾਂ ਨੂੰ ਲੰਘ ਕੇ ਅੱਗੇ ਜਾਣ ਦੀ ਜਿਹੜੀ ਭਾਵਨਾ ਸੀ ਨਾ ਇੱਕ ਸੁਤੰਤਰ ਜੀਵਨ ਜਿਉਣ ਦੀ ਭਾਵਨਾ ਉਹ ਸ਼ਾਇਦ ਵਧੇਰੇ ਪ੍ਰਬਲ ਸੀ ਜਿਹਨੇ ਤੁਹਾਨੂੰ ਇਸ ਸੁਤੰਤਰ ਜੀਵਨ ਨਾਲ ਸੁਤੰਤਰ ਵਿਚਾਰ ਵੀ ਅੱਗੇ ਲੋਕਾਂ ਦੇ ਰੱਖਣ ਦੇ ਜ਼ਿਆਦਾ ਮੈਂ ਤਾਂ ਨਹੀਂ ਗੱਲ ਹੈ ਬੈਟਰ ਗੱਲ ਹੈ ਸੁਤੰਤਰ ਜੀਵਨ ਤੇ ਉੱਥੇ ਵੀ ਤਾਂ ਸੁਤੰਤਰ ਜੀਵਨ ਸੀ ਲੇਕਿਨ ਕਿਸੇ ਦੀ ਉਹ ਉਸ ਕਿਸਮ ਦੀ ਗੁਲਾਮੀ ਸਹਿਣ ਨੂੰ ਜੀ ਨਹੀਂ ਸੀ ਕਰਦਾ ਦੂਸਰਾ ਪ੍ਰਸ਼ਨ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਜੀ ਕਿ ਪੱਤਰਕਾਰ ਹੋਣ ਦੇ ਨਾਤੇ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਇਹ ਜਿਹੜੀ ਪੱਤਰਕਾਰੀ ਹੈ ਇਹ ਕੰਡਿਆਲੀ ਸੇਜ ਹੈ ਬਿਲਕੁਲ ਇਹਦੇ ਵਿੱਚ ਬਹੁਤ ਸਾਰੀਆਂ ਔਕੜਾਂ ਨੇ ਤੇ ਤੁਸੀਂ ਇਹ ਔਕੜਾਂ 18 ਸਾਲ ਸਹੀਆਂ ਨੇ ਠੀਕ ਛੋਟੇ ਮੋਟੇ ਜੇਰੇ ਵਾਲਾ ਬੰਦਾ ਥੋੜੀ ਦੇਰ ਇਹ ਸੇਜ ਤੇ ਸੌਂ ਕੇ ਉਹ ਹੋਰ ਸੇਜ ਦੀ ਭਾਲ ਕਰਨ ਲੱਗ ਪੈਂਦਾ ਤੇ ਤੁਸੀਂ 18 ਸਾਲ ਇਸ ਸੱਤ ਨੂੰ ਨਿਭਾਇਆ ਇਹਦੇ ਵਿੱਚ ਬਹੁਤ ਸਾਰੀਆਂ ਸਫਲਤਾਵਾਂ ਵੀ ਮਿਲੀਆਂ ਨੇ ਤੁਹਾਨੂੰ ਠੀਕ ਤੁਹਾਡਾ ਕੁਛ ਉਦੇਸ਼ ਦੀ ਪੂਰਤੀ ਵੀ ਹੋਈ ਹੈ ਤੇ ਕੁਛ ਮੁਸ਼ਕਲਾਂ ਵੀ ਰਹੀਆਂ ਨੇ ਸਹੀ ਗੱਲ ਹੈ ਉਹਨਾਂ ਦਾ ਵਿਸ਼ਲੇਸ਼ਣ ਤੁਸੀਂ ਥੋੜਾ ਜਿਹਾ ਕਰੋ ਵੀ ਉਹ ਕੀ ਨੇ ਦੇਖੋ ਮੈਂ ਸਖਤੀਆਂ ਬਾਰੇ ਤੁਹਾਨੂੰ ਥੋੜੇ ਲਫ਼ਜ਼ਾਂ 'ਚ ਬਿਆਨ ਕਰ ਸਕਦਾ ਕਿ ਉਸ ਜੀਵਨ 'ਚ ਘਰੋਂ ਤਾਂ ਕੋਈ ਆਨਾ ਸਾਨੂੰ ਲੈ ਕੇ ਗਏ ਨਹੀਂ ਸੀ ਇੰਡੀਆ ਤੋਂ ਤਾਂ ਸਮਝ ਲਓ ਵੀ ਰੋਟੀ ਤੋਂ ਆਤਰ ਹੋ ਕੇ ਤਾਂ ਇੱਥੇ ਆਏ ਸੀਗੇ ਔਰ ਇੱਥੇ ਇੱਕ ਸਾਲ ਦੀ ਕਮਾਈ ਨਾ ਪਿੱਛੇ ਥੋੜ੍ਹੀ ਬਹੁਤ ਗਰੀਬੀ ਠੀਕ ਕੀਤੀ ਹੋਏਗੀ ਪੈਸੇ ਤਾਂ ਪੱਲੇ ਨਹੀਂ ਸੀਗੇ ਪਰ ਇੱਕ ਲਗਨ ਅਤੇ ਸ਼ੌਕ ਇਹੋ ਜਿਹਾ ਸੀਗਾ ਕਿ ਮੇਰੇ ਕੋਈ ਪੈਸਾ ਨਹੀਂ ਸੀ ਜਿਸ ਦਿਨ ਸ਼ੁਰੂ ਕੀਤਾ ਪੇਪਰ ਉਹ ਹਾਲਤ ਇਹ ਸੀ ਵੀ ਇੱਕ ਵੀਕ ਦਾ ਪੇਪਰ ਛਾਪਣਾ ਵੇਚ ਲੈਣਾ ਔਰ ਦੁਕਾਨ ਤੋਂ ਉਹਦੀ ਬੱਟਤ ਲਿਆ ਕੇ ਤਾਂ ਗਾਂਹ ਦਾ ਪਰਚਾ ਛਾਪਣਾ ਇਹ ਇਹ ਸ਼ੁਰੂ ਦੇ ਹਾਲਾਤ ਸੀ ਫਿਰ ਉਹਨਾਂ ਦਿਨਾਂ 'ਚ ਕਾਰ ਦਾ ਕੋਈ ਵਸੀਲਾ ਨਹੀਂ ਸੀ ਨਾ ਚਲਾਉਣੀ ਆਉਂਦੀ ਸੀ ਨਾ ਕੋਲ ਪੈਸੇ ਸੀਗੇ ਇੱਕ ਦੋਸਤ ਨੇ 2 ਮਹੀਨੇ ਮਦਦ ਕੀਤੀ ਫਿਰ ਉਹ ਵੀ ਚਲਾ ਗਿਆ ਅਤੇ ਉਹਦਾ ਹਸ਼ਰ ਕੀ ਹੋਇਆ ਕਿ ਪੇਪਰ ਮੈਨੂੰ ਪ੍ਰੈਮ 'ਚ ਨਿਆਣੇ ਵਾਲੀ ਪ੍ਰੈਮ 'ਚ ਪਾ ਕੇ ਅਤੇ ਜਾ ਕੇ ਦੁਕਾਨਾਂ ਛੱਡਣੇ ਪਏ ਇਹ ਹੋਈਆਂ ਸਖਤੀਆਂ ਸੀਗੀਆਂ ਗਾਂਹ ਫਿਰ ਸੀਗਾ ਕਿ ਉੱਥੇ ਐਡਵਰਟਾਈਜ਼ਮੈਂਟ ਤਾਂ ਕੋਈ ਸਰਕਾਰੀ ਮਦਦ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਆਪਣੇ ਲੋਕਾਂ ਦੇ ਵਪਾਰ ਉਹਨਾਂ ਉਸ ਮੁਲਕ 'ਚ ਅਜੇ ਸ਼ੁਰੂ ਹੋਏ ਸੀਗੇ ਅਤੇ ਉਹਨਾਂ ਤੋਂ ਐਡਵਰਟਾਈਜ਼ਮੈਂਟ ਦਾ ਵੀ ਐਡਾ ਨਹੀਂ ਸੀ ਮੈਨੂੰ ਕੋਈ ਸਹਾਰਾ ਅਤੇ ਵੱਡੀ ਗੱਲ ਇਹ ਕਿ ਲਗਨ ਹੀ ਸੀ ਜਿਹੜੀ ਇੱਥੋਂ ਤੱਕ ਲੈ ਗਈ ਔਰ ਮੈਂ ਤੁਹਾਨੂੰ ਇੱਕ ਬੜੀ ਮਜ਼ੇਦਾਰ ਗੱਲ ਸੁਣਾਉਣਾ ਕਿ ਇਹ ਅਖਬਾਰ ਮੈਂ ਸ਼ੁਰੂ 'ਚ ਆਪਣੇ ਬੈੱਡਰੂਮ 'ਚੋਂ ਸ਼ੁਰੂ ਕੀਤਾ ਸੀ ਆਪਣੇ ਘਰ 'ਚੋਂ ਸ਼ੁਰੂ ਕੀਤਾ ਅਤੇ ਗੁਰਬਖਸ਼ ਸਿੰਘ ਪੀਤਲੜੀ ਆ ਗਿਆ ਇੱਕ ਵਾਰੀ ਮਿਲਣ ਉਹ ਮੈਨੂੰ ਕਹਿੰਦਾ ਕਿ ਆਪਾਂ ਫਿਰ ਜਰਾ ਪ੍ਰਿੰਟਿੰਗ ਪ੍ਰੈਸ ਚੱਲੀਏ ਤਾਂ ਮੈਂ ਉਹ ਬੈੱਡ ਥੱਲਿਓ ਹੀ ਆਪਣੇ ਅੱਖਰ ਕੱਢੇ ਅੱਖਰ ਵਾਲਾ ਪੱਟਾ ਮੈਂ ਕਹਿੰਦਾ ਜੀ ਸਾਹਮਣੇ ਆਦਾ ਪ੍ਰਿੰਟਿੰਗ ਪ੍ਰੈਸ ਬਣ ਗਿਆ ਜੇ ਮੈਂ ਕਿਹਾ ਦਫ਼ਤਰ ਬਣਾਉਣਾ ਤਾਂ ਉਹ ਵੀ ਇੱਥੇ ਬਣਾ ਦੇਣਾ ਔਰ ਫਿਰ ਇਸ ਤੋਂ ਵੀ ਮਜ਼ੇਦਾਰ ਗੱਲ ਹੈ ਕਿ ਇਹ ਮੁਸ਼ਕਲਾਂ ਬਹੁਤ ਆਈਆਂ ਨੇ ਵੀ ਇੱਕ ਵਾਰੀ ਇੱਕ ਫਰਮ ਦਾ ਇੰਗਲਿਸ਼ ਫਰਮ ਦਾ ਟੈਲੀਫੋਨ ਆ ਗਿਆ ਔਰ ਉਹਨਾਂ ਪੁੱਛਿਆ ਕਿ ਐਡਵਰਟਾਈਜ਼ਮੈਂਟ ਏਜੰਸੀ ਪਲੀਜ਼ ਸੋਰੀ ਐਡਵਰਟਾਈਜ਼ਮੈਂਟ ਡਿਪਾਰਟਮੈਂਟ ਕਿਹਾ ਉਹਨਾਂ ਨੇ ਐਡਵਰਟਾਈਜ਼ਮੈਂਟ ਡਿਪਾਰਟਮੈਂਟ ਪਲੀਜ਼ ਤਾਂ ਮੈਂ ਸ਼ੋਸ਼ੋਪਨ 'ਚ ਪੈ ਗਿਆ ਬਈ ਆਹ ਹੁਣ ਡਿਪਾਰਟਮੈਂਟ ਕਿੱਥੋਂ ਦਿਖਾਵਾਂ ਹੁਣ ਇਹ ਇੱਦਾਂ ਤਾਂ ਕਹਿਣ ਜੋਗਾ ਨਾ ਬਈ ਐਡਵਰਟਾਈਜ਼ਮੈਂਟ ਵਾਲੇ ਕਰਸ਼ੀ ਫੇਰ ਗਏ ਦਾਲ 'ਚ ਖੈਰ ਮੈਂ ਜਿੱਦਾਂ ਵੀ ਸੀ ਉਹਨਾਂ ਨੂੰ ਜਵਾਬ ਦਿੱਤਾ ਅਤੇ ਇਹੋ ਜਿਹੀਆਂ ਮੁਸ਼ਕਲਾਂ ਦੇ ਵਿੱਚ ਦੀ ਮੈਂ ਇਹ 18 ਸਾਲ ਲੰਘਿਆ ਹੈਗਾ ਲੇਕਿਨ ਗਾਂਹ ਫਿਰ ਇਹ ਹੈਗਾ ਕਿ ਮੇਰਾ ਤਾਂ ਖਿਆਲ ਹੈ ਕਿ ਮੇਰੀ ਲਗਨ ਹੀ ਇਸ ਕਿਸਮ ਦੀ ਸੀ ਬਈ ਇਹ ਲਗਨ ਹੀ ਸਿਰੇ ਤੱਕ ਲੈ ਗਈ ਮੈਨੂੰ ਪਰ ਮੇਰਾ ਖਿਆਲ ਹੈ ਵੀ ਇਹ ਤਾਂ ਤੁਸੀਂ ਮਾਲੀ ਔਕੜਾਂ ਦਾ ਬਿਆਨ ਕੀਤਾ ਇਹਦੇ ਇਲਾਵਾ ਕੁਛ ਤੁਹਾਨੂੰ ਸਮਾਜਿਕ ਤੌਰ ਤੇ ਵੀ ਔਕੜਾਂ ਆਈਆਂ ਨੇ ਵੀ ਲੋਕਾਂ ਵਿੱਚ ਲਿਟਰੇਸੀ ਰੇਟ ਘੱਟ ਸੀ ਲੋਕਾਂ ਵੱਲੋਂ ਹੁੰਗਾਰਾ ਬਹੁਤ ਘੱਟ ਸੀ ਉਸ ਪਹਿਲੂ ਤੇ ਵੀ ਤੁਹਾਨੂੰ ਲੜਨਾ ਪਿਆ ਵੈਸੇ ਉਸ ਪਹਿਲੂ ਤੋਂ ਮੈਨੂੰ ਇੰਨਾ ਜ਼ਿਆਦਾ ਨਹੀਂ ਲੜਨਾ ਪਿਆ ਉਹਦਾ ਕਾਰਨ ਇਹ ਸੀ ਕਿ ਉਸ ਮੁਲਕ ਵਿੱਚ ਪੰਜਾਬੀ ਦਾ ਪਰਚਾ ਹੈ ਕੋਈ ਨਹੀਂ ਸੀਗਾ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ ਹੋਇਆ ਔਰ ਲੋਕਾਂ 'ਚ ਜਿਹੜੇ ਪੰਜਾਬ ਨੂੰ ਟੁੱਟ ਕੇ ਆਏ ਸੀ ਉਹਨਾਂ 'ਚ ਖਬਰਾਂ ਪੜ੍ਹਨ ਦੀ ਵੀ ਇੰਨੀ ਜ਼ਿਆਦਾ ਤੀਬਰ ਇੱਛਾ ਨਹੀਂ ਸੀ ਜਿੰਨੀ ਊੜਾ ਜਿਹੜਾ ਪੜ੍ਹਨ ਦੀ ਸੀ ਉਹ ਜ਼ਬਾਨ ਨੂੰ ਹੀ ਊੜਾ ਜਿਹੜਾ ਦੇਖ ਲੈਂਦੇ ਸੀ ਕਹਿੰਦੇ ਸੀ ਸਵਾਦ ਆ ਗਿਆ ਤੇ ਮੇਰਾ ਤਾਂ ਮੈਂ ਤਾਂ ਸਮਝਦਾ ਕਿ ਉਹ ਆਪਣੇ ਪਿੱਛੇ ਨਾਲ ਜੁੜ ਜਾਂਦੇ ਸੀ ਉਹ ਪਿੱਛੇ ਨਾਲ ਜੁੜਦੇ ਸੀ ਔਰ ਉਹ 'ਚ ਥੋੜ੍ਹੀ ਤਸੱਲੀ ਮਹਿਸੂਸ ਕਰਦੇ ਸੀ ਔਰ ਫਿਰ ਨਾਲ ਦੀ ਨਾਲ ਜਦੋਂ ਮੈਂ ਲੋਕਲ ਲਿਖਾਰੀ ਛਾਪਣੇ ਸ਼ੁਰੂ ਕਰ ਦਿੱਤੇ ਤਾਂ ਉੱਥੇ ਦੇ ਜੀਵਨ ਦੀ ਝਲਕ ਦੇਣੀ ਸ਼ੁਰੂ ਕੀਤੀ ਉਹਦੇ ਨਾਲ ਲੋਕਾਂ ਦਾ ਹੋਰ ਵੀ ਨਾਲ ਜੁੜਨਾ ਸੰਭਵ ਹੋ ਗਿਆ ਇਸੇ ਬਾਰੇ ਇੱਕ ਪ੍ਰਸ਼ਨ ਇਕਬਾਲ ਜੀ ਤੁਹਾਨੂੰ ਪੁੱਛਣਾ ਚਾਹੁੰਦੇ ਅੱਛਾ ਤਸੀਮ ਜੀ ਮੈਂ ਤੁਹਾਡਾ ਅਕਸਰ ਪੇਪਰ ਪੜ੍ਹਦਾ ਰਹਿੰਦਾ ਔਰ ਉਹਦੇ ਵਿੱਚ ਤੁਸੀਂ ਹੁਣੇ ਮੈਂਸ਼ਨ ਕੀਤਾ ਕਿ ਲੋਕਲ ਲਿਖਾਰੀਆਂ ਦਾ ਬੜਾ ਹਿੱਸਾ ਆ ਔਰ ਬਹੁਤ ਲੋਕਲ ਲਿਖਾਰੀ ਉਹਦੇ ਵਿੱਚ ਛਪਦੇ ਨੇ ਮੈਂ ਇਹ ਜਾਣਨਾ ਚਾਹਾਂਗਾ ਕਿ ਤੁਸੀਂ ਉਹਨਾਂ ਨੂੰ ਕਿੱਦਾਂ ਉਤਸ਼ਾਹਿਤ ਕਰਦੇ ਹੋ ਉਹ ਬੜੇ ਮਾਣ ਕਰਦੇ ਨੇ ਇਸ ਪੇਪਰ ਦੇ ਉੱਤੇ ਔਰ ਸਾਰੇ ਆਪਣੇ ਜਿਹੜੇ ਲੇਖ ਨੇ ਜਾਂ ਕਵਿਤਾਵਾਂ ਨੇ ਦੇ ਕੇ ਤੁਹਾਨੂੰ ਬੜਾ ਮਾਣ ਫੀਲ ਕਰਦੇ ਆ ਤੁਸੀਂ ਉਹਨਾਂ ਦਾ ਕਿੱਦਾਂ ਉਤਸ਼ਾਹਿਤ ਕਰਦੇ ਹੋ ਉਹ ਇਸ ਤਰ੍ਹਾਂ ਸੀ ਇਕਬਾਲ ਜੀ ਕਿ ਮੈਂ ਇਸ ਪਰਚੇ ਨੂੰ ਕੋਈ ਆਪਣਾ ਖਾਸ ਪੋਲੀਟੀਕਲ ਮੰਤਵ ਸਿਰੇ ਚੜ੍ਹਨ ਲਈ ਤਾਂ ਚਾਲੂ ਨਹੀਂ ਸੀ ਕੀਤਾ ਅਤੇ ਜੇ ਮੈਂ ਨਿਰੋਲ
ਖਬਰਾਂ ਹੀ ਦਿੰਦਾ ਤੇ ਉਹਦੇ ਨਾਲ ਵੀ ਮੇਰੀ ਅੰਦਰੂਨੀ ਆਪਣੀ ਭੁੱਖ ਜਿਹੜੀ ਸੀ ਸਾਹਿਤਕ ਭੁੱਖ ਉਹ ਨਹੀਂ ਸੀ ਪੂਰੀ ਹੁੰਦੀ ਦਰਅਸਲ ਤਾਂ ਮੈਂ ਆਪਣੀ ਭੁੱਖ ਪੂਰੀ ਕਰਨ ਦੀ ਖਾਤਰ ਇਹਦਾ ਇੱਕ ਹਿੱਸਾ ਬਣਾਤਾ ਖਬਰਾਂ ਦਾ ਤੇ ਦੂਆ ਹਿੱਸਾ ਬਣਾਇਆ ਸਾਹਿਤਕ ਉਹਦੇ ਨਾਲ ਇੱਕ ਤਾਂ ਮੇਰੀ ਆਪਣੀ ਭੁੱਖ ਪੂਰੀ ਹੁੰਦੀ ਰਹੀ ਦੂਸਰੇ ਜਿਉਂ ਜਿਉਂ ਲੋਕਾਂ ਦੀ ਲਾਈਫ ਬਾਰੇ ਉੱਥੋਂ ਦੀ ਜ਼ਿੰਦਗੀ ਬਾਰੇ ਨਜ਼ਮਾਂ ਔਰ ਲੇਖ ਕਹਾਣੀਆਂ ਛਪਣੇ ਸ਼ੁਰੂ ਹੋਏ ਤਾਂ ਨੈਚੁਰਲੀ ਲੋਕਾਂ ਦਾ ਇੰਟਰਸਟ ਉਹ ਚ ਵੱਧ ਗਿਆ ਵੀ ਆਪਣੀ ਲਾਈਫ ਦੇਖੋ ਕਿਸ ਤਰ੍ਹਾਂ ਪੇਸ਼ ਕੀਤੀ ਜਾ ਰਹੀ ਹੈ ਤੇ ਇਹੀ ਸਦਕਾ ਹੈਗਾ ਕਿ ਅੱਜ ਉੱਥੇ ਕਰੀਬ ਪੰਜਾਬੀ ਦੀਆਂ 100 ਕਿਤਾਬਾਂ ਛਪ ਚੁੱਕੀਆਂ ਜਿਹੜੀਆਂ ਕਿ ਹੁਣ ਤੁਸੀਂ ਜਰਾ ਅਹਿਸਾਸ ਕਰੋ ਕਿ ਕੈਲੀਫੋਰਨੀਆ ਦੇ ਵਿੱਚ 2000 ਮੀਲ ਤੱਕ ਲੋਕੀ ਵਸਦੇ ਆਪਣੇ ਪੰਜਾਬੀ ਇੱਕ ਵੀ ਲਿਖਾਰੀ ਪੈਦਾ ਨਹੀਂ ਹੋਇਆ ਉਹਦਾ ਕਾਰਨ ਇਹ ਕੋਈ ਪੰਜਾਬੀ ਦਾ ਪਰਚਾ ਮਿਲਿਆ ਨੀ ਉਹਨਾਂ ਨੂੰ ਜ਼ਬਾਨ ਨਹੀਂ ਮਿਲ ਸਕੀ ਜ਼ਬਾਨ ਨਹੀਂ ਮਿਲੀ ਹਾਂ ਮੀਡੀਆ ਚਾਹੀਦਾ ਸੀ ਕੋਈ ਜ਼ਬਾਨ ਚਾਹੀਦੀ ਸੀ ਤੇ ਹੁਣ ਉੱਥੇ 5-7 ਸਾਹਿਤਕ ਸਭਾਵਾਂ ਵੀ ਹਨ ਔਰ ਬੜੀਆਂ ਕਾਮਯਾਬ ਸਭਾਵਾਂ ਹਨ ਤੇ ਉੱਥੇ ਦੇ ਲਿਖਾਰੀ ਵੀ ਔਰ ਇੱਥੋਂ ਤੱਕ ਕਿ ਪੰਜਾਬੀ ਦਾ ਵਿਸ਼ਵ ਸਾਹਿਤ ਸਮਾਗਮ ਪਹਿਲਾ ਉਹ ਵੀ ਉੱਥੇ ਹੀ ਸ਼ੁਰੂ ਹੋਇਆ ਉਹਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਲੋਕ ਬਚੇ ਗਏ ਇਸ ਪੇਪਰ ਨਾਲ ਬਚ ਗਏ ਉਹਨਾਂ ਦੀ ਜ਼ਬਾਨ ਸੁਣੀ ਗਈ ਔਰ ਉਤਸ਼ਾਹਿਤ ਹੁੰਦੇ ਗਏ ਤੇ ਔਰ ਦੂਸਰੀ ਗੱਲ ਇਹ ਵੀ ਸੀ ਕਿ ਇਹ ਛਪਣ ਨਾਲ ਪਿਛਲੇ 18 ਸਾਲਾਂ ਦੇ ਤੁਸੀਂ ਦੇਸ਼ ਪ੍ਰਦੇਸ਼ ਪੜ੍ਹ ਕੇ ਦੇਖ ਲਓ ਸਾਹਮਣੇ ਰੱਖ ਕੇ ਤੁਹਾਨੂੰ ਉੱਥੇ ਦੀ ਜ਼ਿੰਦਗੀ ਦੀ ਸਾਰੀ ਤਸਵੀਰ ਸਾਹਮਣੇ ਸ਼ੀਸ਼ੇ ਅੰਗ ਦਿਸ ਪੈਂਦੀ ਹੈ ਵੀ ਇੱਥੇ ਕੀ ਹੁੰਦਾ ਰਿਹਾ ਔਰ ਕੀ ਨਹੀਂ ਹੁੰਦਾ ਰਿਹਾ ਮੇਰਾ ਖਿਆਲ ਹੈ ਵੀ ਲੋਕਾਂ ਨੂੰ ਮੀਡੀਆ ਮਿਲ ਗਿਆ ਤੇ ਤੁਹਾਨੂੰ ਆਡੀਅੰਸ ਮਿਲ ਗਈ ਉਤਸ਼ਾਹਿਤ ਨਾ ਹੁੰਦੇ ਲੋਕੀ ਇੱਕ ਕਹਾਣੀ ਛਪਣਾ 1000 ਬੰਦਾ ਆਪਣੇ ਆਪ ਨੂੰ ਦੇਖਦਾ ਸੀ ਵੀ ਮੇਰੇ ਤੇ ਟੁੱਕਦੀ ਜਾਂ ਨਹੀਂ ਟੁੱਕਦੀ ਕਿਉਂਕਿ ਆਪਾ ਦਰਸ਼ਨ ਹੈ ਜਿਹੜਾ ਇਹ ਲੋਕਾਂ ਨੂੰ ਬੜਾ ਸੈਟੀਸਫਾਈ ਕਰਦਾ ਹੈ ਪੁਰੇਵਾਲ ਸਾਹਿਬ ਵਕਤ ਘੱਟ ਹੈ ਤੇ ਸਵਾਲ ਜ਼ਿਆਦਾ ਹਨ ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਐਤਕੀ ਮੈਂ ਤੁਹਾਨੂੰ 2 ਸਵਾਲ ਇਕੱਠੇ ਕਰ ਦੇਣੇ ਹਨ ਇੱਕ ਮੇਰਾ ਸਵਾਲ ਹੈ ਵੀ ਕੈਨੇਡਾ ਦੇ ਵਿੱਚ ਕੁਝ ਅਖਬਾਰ ਹਨ ਪੰਜਾਬੀ ਦੇ ਤੇ ਉਹ ਕੋਈ ਉਹਨਾਂ ਦੀ ਸਮੱਸਿਆ ਵੀ ਹੋ ਸਕਦੀ ਹੈ ਪਰ ਉਹ ਕੋਈ ਇੰਡੀਪੈਂਡੈਂਟ ਤੌਰ ਤੇ ਆਪਣੇ ਆਪ ਉਹ ਇੰਨੇ ਆਪਣੇ ਪੈਰਾਂ ਤੇ ਨਹੀਂ ਖਲੋ ਰਹੇ ਤੇ ਕਈ ਦਫ਼ਾ ਉਹ ਜਿਵੇਂ ਕੋਈ ਵੱਡੇ ਭਰਾ ਦੀ ਥਾਪੀ ਚਾਹੁੰਦਾ ਨਾ ਇਸ ਤਰ੍ਹਾਂ ਤੁਹਾਡੇ ਅਖਬਾਰ ਦੇ ਆਸਰੇ ਨਾਲ ਚੱਲ ਰਹੇ ਹਨ ਇਹ ਪਤਾ ਨਹੀਂ ਇਹ ਗੱਲ ਚੰਗੀ ਹੈ ਜਾਂ ਮਾੜੀ ਇਹਦੇ ਬਾਰੇ ਮੈਂ ਤੁਹਾਡਾ ਪ੍ਰਤੀਕਰਮ ਜਾਣਨਾ ਚਾਹਾਂਗਾ ਵੀ ਇਹ ਗੱਲ ਕਿੱਥੋਂ ਤੱਕ ਜਦਕਿ ਇੱਥੇ ਵੀ ਪੰਜਾਬੀ ਦੀ ਆਬਾਦੀ ਕਾਫੀ ਹੈ ਪੜ੍ਹਨ ਵਾਲੇ ਵੀ ਹਨ ਤੇ ਉਹ ਅਖਬਾਰਾਂ ਨੂੰ ਆਪਣੇ ਤੌਰ ਤੇ ਆਪਣੇ ਪੈਰਾਂ ਤੇ ਖਲੋਣਾ ਚਾਹੀਦਾ ਹੈ ਤੇ ਨਾਲ ਹੀ ਤੁਸੀਂ ਇਸ ਗੱਲ ਦਾ ਜਵਾਬ ਵੀ ਦੇ ਦਿਓ ਕਿ ਜਿੰਨੀ ਬੇਬਾਕੀ ਨਾਲ ਤੁਸੀਂ ਇਹ ਪਰਚਾ ਕੱਢਿਆ ਤੇ ਜਿਵੇਂ ਇਹਦਾ ਥਾਂ ਤੇ ਨਾਮ ਬਣਿਆ ਹੈ ਕਿ ਪੰਜਾਬ 'ਚ ਜਾ ਕੇ ਵੀ ਕਿ ਇਹ ਪਰਚਾ ਇਸੇ ਤਰ੍ਹਾਂ ਹੀ ਚੱਲ ਸਕਦਾ ਹੈ ਹਾਂ ਮੋਮੀ ਜੀ ਇਹ ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਬੜਾ ਕਮਾਲ ਦਾ ਸਵਾਲ ਹੈ ਔਰ ਉਹਦਾ ਤਾਂ ਮੈਂ ਸੰਖੇਪ 'ਚ ਉੱਤਰ ਇਹ ਦੇਣਾ ਚਾਹਾਂਗਾ ਕਿ ਸਾਨੂੰ ਮਾਹੌਲ ਮਿਲ ਗਿਆ ਉੱਥੇ ਨੇੜੇ ਨੇੜੇ ਲੋਕਾਂ ਦੇ ਵਸਣ ਦਾ ਔਰ ਇੱਥੇ ਤੁਸੀਂ ਐਡੀ ਐਡੀ ਦੂਰ ਰਹਿੰਦੇ ਹੋ ਕਿ 2000 ਮੀਲ 4000 ਮੀਲ ਤੇ ਲੋਕੀ ਵਸੇ ਆ ਔਰ ਉਸ ਤੋਂ ਇਲਾਵਾ ਫਿਰ ਉੱਥੇ ਤਾਂ ਇੱਕ ਗਲੀ 'ਚ ਹੀ ਸਾਰੇ ਵਸੇ ਇੱਥੇ ਖਿਲਰ ਖਿਲਰ ਕੇ ਵਸੇ ਨੇ ਸਕੈਟਰਡ ਖਿਲਰੇ ਪਏ ਨੇ ਲੋਕੀ ਔਰ ਤੁਹਾਡਾ ਇਹ ਪਰਚਾ ਛਾਪ ਕੇ ਉਹਨਾਂ ਤੱਕ ਪਹੁੰਚਾਉਣਾ ਇਹ ਬਹੁਤ ਵੱਡੀ ਮੁਸੀਬਤ ਹੈ ਔਰ ਦੂਸਰੀ ਗੱਲ ਇੱਕ ਜਿਸ ਨੇ ਸਾਨੂੰ ਫਾਇਦਾ ਇਹ ਦਿੱਤਾ ਕਿ ਇਹਨਾਂ ਮੁਲਕਾਂ 'ਚ ਵਿੱਚ ਮੈਂ ਅਮਰੀਕਾ ਦੀ ਗੱਲ ਵੀ ਕਰਦਾ ਔਰ ਇੱਥੇ ਦੀ ਵੀ ਇਹਨਾਂ 'ਚ ਇਹ ਤੁਹਾਡੀ ਰੇਡੀਓ ਤੇ ਟੈਲੀਵਿਜ਼ਨ ਇਹਦੇ ਉੱਤੇ ਪ੍ਰੋਗਰਾਮ ਆਉਣ ਨਾਲ ਸਾਰੀ ਐਡਵਰਟਾਈਜ਼ਮੈਂਟ ਤਾਂ ਇਹ ਖਿੱਚ ਕੇ ਲੈ ਗਿਆ ਤੇ ਤੁਸੀਂ ਤੁਹਾਨੂੰ ਕੀ ਮਿਲਿਆ ਮੈਂ ਕਹਿੰਦਾ ਕਿ ਸਾਡੇ ਵੀ ਅਜੇ ਸ਼ੁਰੂ ਹੋ ਜਾਏ ਨਾ ਉੱਥੇ ਰੇਡੀਓ ਤੇ ਟੈਲੀਵਿਜ਼ਨ ਇਸ ਕਿਸਮ ਦੇ ਪ੍ਰੋਗਰਾਮ ਤੇ ਇਹ ਪੰਜਾਬੀ ਪਰਚਿਆਂ ਨੂੰ ਉੱਥੇ ਵੀ ਢਾ ਲੱਗੇ ਸੈਟਬੈਕ ਲੱਗੇ ਜੀ ਜਿਹੜਾ ਇਹਨਾਂ ਦਾ ਦੂਸਰਾ ਸਵਾਲ ਹੈਗਾ ਕਿ ਇਹੋ ਜਿਹਾ ਪਰਚੇ ਦੀ ਸੰਭਾਵਨਾ ਇੰਡੀਆ 'ਚ ਕੀ ਆ ਮੈਂ ਨੋ ਡਾਊਟ ਮੈਂ ਸਮਝਦਾ ਇਸ ਗੱਲ ਨੂੰ ਪਤਾ ਮੈਨੂੰ ਵੀ ਉੱਥੇ ਪ੍ਰੈਸ ਦੀ ਆਜ਼ਾਦੀ ਜ਼ਰੂਰ ਹੈਗੀ ਆ ਲੇਕਿਨ ਉਹ ਆਜ਼ਾਦੀ ਦਿਖਾਵੇ ਵਾਲੀ ਆਜ਼ਾਦੀ ਹੈ ਜੇ ਸਰਕਾਰ ਚਾਹੇ ਤਾਂ ਇਹ ਆਜ਼ਾਦੀ ਉਹਨਾਂ ਤੇ ਕਿਸੇ ਢੰਗ ਨਾਲ ਖੋਈ ਵੀ ਜਾਂਦੀ ਹੈ ਔਰ ਉਹਨਾਂ ਦੀ ਐਡਵਰਟਾਈਜ਼ਮੈਂਟ ਦਾ ਉਹਨਾਂ ਨੂੰ ਡਰਾਵਾ ਵੀ ਦਿੱਤਾ ਜਾਂਦਾ ਵੀ ਤੁਸੀਂ ਭਾਈ ਇਹ ਖਬਰਾਂ ਟਵਿਸਟ ਕਰਕੇ ਛਾਪੋਗੇ ਤਾਂ ਬਚੋਗੇ ਸਿੱਧੀਆਂ ਛਾਪੋਗੇ ਤਾਂ ਮਰ ਜਾਓਗੇ ਡਾਇਰੈਕਸ਼ਨਸ ਮਿਲਦੀਆਂ ਨੇ ਗਵਰਨਮੈਂਟ ਹਾਂ ਉਹ ਡਾਇਰੈਕਸ਼ਨਸ ਮਿਲਦੀਆਂ ਨੇ ਫੋਲੋ ਕਰ ਦੇਖਣ ਨੂੰ ਲੱਗਦੀ ਆਜ਼ਾਦੀ ਅੰਦਰੋਂ ਹੈ ਨਹੀਂ ਉਹ ਮੈਂ ਸਮਝਦਾ ਮੋਮੀ ਜੀ ਵੀ ਦੇਸ਼ ਪ੍ਰਦੇਸ਼ ਨੂੰ ਮੈਂ ਵੈਸੇ ਇੱਥੇ ਕਾਫੀ ਸਮਝ ਲਓ ਸੱਚਾਈ ਨਾਲ ਛਾਪਿਆ ਜੇ ਮੈਂ ਇਹ ਪਰਚਾ ਉੱਥੇ ਛਾਪਾਂ ਔਰ ਜਿਹੜੀ ਕਿ ਮੈਂ ਉੱਥੇ ਕੋਸ਼ਿਸ਼ ਕੀਤੀ ਵੀ ਆ ਮੈਂ ਸਾਲ ਭਰ ਲਾ ਕੇ ਚੰਡੀਗੜ੍ਹ ਦੇਖਿਆ ਵੀ ਦੇਸ਼ ਪ੍ਰਦੇਸ਼ ਸ਼ੁਰੂ ਕਰ ਸਕਾਂ ਇੱਥੋਂ ਪਹਿਲੀ ਗੱਲ ਤਾਂ ਉੱਥੇ ਸਰਕਾਰ ਨੇ ਉੱਦਾਂ ਹੀ ਮੇਰੇ ਪੈਰ ਨਹੀਂ ਲੱਗਣ ਦਿੱਤੇ
ਅਸਟੈਬਲਿਸ਼ਮੈਂਟ ਕਹਿ ਲਓ, ਸਰਕਾਰ ਕਹਿ ਲਓ, ਉਹ ਯਾਰ ਮਿੱਤਰ ਹੈਗੇ ਨੇ ਜਦੋਂ, ਲੇਕਿਨ ਇੱਥੇ ਹੀ ਆ ਜਦੋਂ ਤੁਸੀਂ ਇੱਥੇ ਬੈਠੇ ਆ, ਜੇ ਪਤਾ ਲੱਗੇ ਵੀ ਬੰਦਾ ਇੱਥੇ ਆਉਣ ਲੱਗਾ ਉਹ ਫਿਰ ਤੁਹਾਡਾ ਮੂੰਹ ਉਹ ਮੂੰਹ ਫੇਰ ਲੈਂਦੇ। ਪਰ ਇਹ ਗੱਲ ਐਮਰਜੈਂਸੀ ਤੋਂ ਬਾਅਦ ਟਰਾਈ ਕੀਤੀ ਤੁਸੀਂ? ਬਾਅਦ ਚ ਟਰਾਈ ਕੀਤੀ ਆ, ਬਸ ਇਸ ਕਰਕੇ ਬਾਅਦ ਚ ਟਰਾਈ ਕੀਤੀ ਆ, ਉਹਨਾਂ ਨੇ ਪੈ ਨਹੀਂ ਲੱਗਦਾ। ਜਦੋਂ ਲੋਕਲ ਬਸ ਨਾ ਹੋਵੇ ਫਿਰ ਸ਼ਿਰਕਾਬਾਜ਼ੀ ਹੋ ਜਾਂਦੀ ਨੇ, ਇਹ ਵੀ ਫੇਰ ਹੋ ਜਾਂਦਾ। ਔਰ ਦੂਸਰੇ ਫਿਰ ਜੇ ਤੁਸੀਂ ਸੱਚ ਤੇ ਲਿਖਣਾ ਨਾ ਉੱਥੇ, ਤੇ ਸੱਚ ਤੇ ਲਿਖਣ ਲਈ ਅਜੇ ਉਹ ਮਾਹੌਲ ਮੈਂ ਕਹਿੰਦਾ ਪੋਲੀਟੀਕਲੀ ਠੀਕ ਨਹੀਂ ਹੈਗਾ। ਸੱਚ ਬੋਲਣ ਵਾਲਾ ਉੱਥੇ ਸ਼ਾਮ ਤੱਕ ਉਹਦਾ ਸਮਾਨ ਸਮੂਹ ਚੱਕ ਲੈ ਜਾਂਦਾ, ਥਾਣੇ ਚ ਹੁੰਦਾ ਉਹ, ਥਾਣੇ ਚ ਹੋਵੇ ਜਾਂ ਸਮਾਨ ਚੱਕ ਜਾਣਗੇ, ਮੈਂ ਇੱਡੀ ਦੂਰ ਤੱਕ ਤਾਂ ਨਹੀਂ ਜਾਂਦਾ। ਮੇਰਾ ਖਿਆਲ ਸਮਾਂ ਆਪਣਾ ਖਤਮ ਹੋ ਰਿਹਾ, ਤੇ ਅਖੀਰ ਵਿੱਚ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਜਿਹਦੀ ਮੈਨੂੰ ਜ਼ਾਤੀ ਤੌਰ ਤੇ ਚਿੰਤਾ ਹੈ। ਠੀਕ ਕਿ ਪਿਛਲੇ 18 ਸਾਲਾਂ ਵਿੱਚ ਤੁਸੀਂ ਉੱਥੇ ਇਹ ਇੰਸਟੀਟਿਊਸ਼ਨ ਅਸਟੈਬਲਿਸ਼ ਕੀਤਾ, ਠੀਕ, ਤਾਂ ਇਹਦਾ ਉੱਥੇ ਹੁਣ ਇਸ ਵੇਲੇ ਭਵਿੱਖ ਕੀ ਹੈ? ਹਾਂ, ਇਹ ਸਵਾਲ ਗੰਭੀਰ ਸਵਾਲ ਹੈ ਔਰ ਇਹਦਾ ਭਵਿੱਖ ਮੈਂ ਸਮਝਦਾ ਬਹੁਤਾ ਚੰਗਾ ਨਹੀਂ ਹੈਗਾ। ਉਹ ਇਸ ਕਰਕੇ ਨਹੀਂ ਹੈ ਕਿ ਜਿਹੜੀ ਜਨਰੇਸ਼ਨ ਸਾਡੀ ਅੱਗੇ ਆ ਰਹੀ ਆ, ਦੂਜੀ ਪੀੜ੍ਹੀ, ਉਹਨਾਂ ਨੂੰ ਪੰਜਾਬੀ 'ਚ ਕੋਈ ਦਿਲਚਸਪੀ ਨਹੀਂ, ਜ਼ਬਾਨ ਹੀ ਨਹੀਂ ਜਾਣਦੇ ਪਹਿਲੀ ਗੱਲ ਤਾਂ, ਔਰ ਦੂਸਰੇ ਜੇ ਉਹ ਮਾੜੀ ਮੋਟੀ ਗੁਰਦੁਆਰਿਆਂ 'ਚੋਂ ਊੜਾ ਆੜਾ ਸਿੱਖ ਵੀ ਲੈਣ ਤਾਂ ਜਿਹੋ ਜਿਹੀ ਸਿਆਸਤ ਅਸੀਂ ਛਾਪਦੇ ਹਾਂ ਇੰਡੀਆ ਦੀ ਔਰ ਆਪਣੇ ਲੋਕਾਂ ਦੀ, ਉਹ ਉਹਨਾਂ ਦੀ ਦਿਲਚਸਪੀ ਉਸ ਸਿਆਸਤ ਵਿੱਚ ਹੈ ਨਹੀਂ। ਔਰ ਜੰਗਲ ਜਨਰੇਸ਼ਨ ਦੇ ਬਾਰੇ ਉਹਨਾਂ ਦੇ ਮਸਲੇ ਮੈਂ ਨਹੀਂ ਸਮਝਦਾ, ਮੈਨੂੰ ਨਹੀਂ ਪਤਾ ਉਹਨਾਂ ਦੇ ਕੀ ਮਸਲੇ ਨੇ, ਉਹਨਾਂ ਬਾਰੇ ਮੈਂ ਨਹੀਂ ਛਾਪ ਸਕਦਾ। ਸੋ ਇਹ ਇੱਕ ਇਹੋ ਜਿਹੀ ਅੜਾਉਣੀ ਹੈਗੀ ਆ ਕਿ ਇਹ ਸਾਡੇ ਪੰਜਾਬੀ ਦੀ ਪੱਤਰਕਾਰੀ ਉਨੀ ਕੁ ਦੇਰ ਹੀ ਜੀਂਦੀ ਆ ਜਿੰਨੀ ਕੁ ਦੇਰ ਮੇਰੀ ਆਪਣੀ ਲਾਈਫ ਹੈ ਜਾਂ ਮੇਰੇ ਵਰਗ ਦੇ ਲੋਕ ਉੱਥੇ ਬੈਠੇ ਹੈਗੇ ਆ। ਇਹ ਮੈਂ ਇਹਨੂੰ ਕਹੂੰਗਾ ਵੀ ਜੇ ਮੈਂ 10 ਸਾਲ ਜੀਣਾ ਤਾਂ 10 ਸਾਲ ਚੱਲੂ ਜੀ, 15 ਜੀਣਾ ਤਾਂ 15 ਸਾਲ ਚੱਲੇਗੀ। ਬਾਅਦ 'ਚ ਇਹ ਪੱਤਰਕਾਰੀ ਪੰਜਾਬੀ ਦੀ ਉੱਥੇ ਬਿਲਕੁਲ ਨਹੀਂ ਚੱਲੇਗੀ ਔਰ ਇਹ ਬੰਦ ਹੋ ਜਾਏਗੀ। ਲਗਨ ਨਹੀਂ ਨਾ, ਲਗਨ ਕੀ ਕਰੇਗੀ ਜੋ ਜ਼ਬਾਨ ਹੀ ਨਹੀਂ, ਜਨਰੇਸ਼ਨ ਦੀ ਗੱਲ ਹੈ ਤੇ ਗੱਲ ਹੈ ਜਨਰੇਸ਼ਨ ਦੀ ਜ਼ਬਾਨ ਮਰ ਗਈ। ਅਸੀਂ ਵੀ ਕੀ ਇਹਦੇ ਲਈ ਕੋਈ ਸੁਚੇਤ ਯਤਨ ਨਹੀਂ ਕੀਤੇ ਜਾ ਸਕਦੇ? ਕੀ ਕਰੋਗੇ ਤੁਸੀਂ? ਉੱਥੋਂ ਦੇ ਲੋਕ ਸੁਚੇਤ ਯਤਨ ਕਰਨ? ਨਹੀਂ, ਪੰਜਾਬੀ ਦੀ ਪੱਤਰਕਾਰੀ ਨਹੀਂ, ਉਹ ਤਾਂ ਲੋਕੀ ਹੁਣੇ ਮੈਨੂੰ ਕਹਿਣ ਲੱਗੇ ਆ ਵੀ ਪੁਰੇਵਾਲ ਜੀ ਹੌਲੀ ਹੌਲੀ ਇਹਨੂੰ ਅੰਗਰੇਜ਼ੀ ਵਿੱਚ ਬਦਲੋ। ਮਤਲਬ ਪੰਜਾਬੀ ਵਾਲਾ ਦਾ ਕੰਮ ਖਤਮ ਹੋ ਗਿਆ ਵੀ ਅੰਗਰੇਜ਼ੀ 'ਚ ਬਦਲੋ ਵੀ ਮੈਂ ਆਪਣਾ ਕਾਰੋਬਾਰ ਚਲਾ ਸਕਾਂ, ਲੇਕਿਨ ਪੰਜਾਬੀ ਵਾਲੀ ਕਹਾਣੀ ਖਤਮ ਹੈ। ਔਰ ਮੈਂ ਸਮਝਦਾ ਕਿ ਇਹ ਇਹ ਤੁਹਾਨੂੰ ਇਹ ਪ੍ਰੋਬਲਮਸ ਇੱਥੇ ਵੀ ਪੈਦਾ ਹੋਣਗੀਆਂ, ਇੱਥੇ ਤੁਹਾਡੇ ਬੱਚੇ ਵੀ ਪੰਜਾਬੀ ਹੋ ਜਾਣੀ ਹੈ। ਇਹ ਪ੍ਰੋਬਲਮ ਉਰਦੂ ਨੂੰ ਸਾਡੇ ਪੰਜਾਬ 'ਚ ਆਈ ਹੈ, ਜਿਵੇਂ ਇਹ ਸਮਾਚਾਰ ਵਾਲਿਆਂ ਨੂੰ ਆਖਰ ਪੰਜਾਬੀ ਦਾ ਅਖਬਾਰ ਕੱਢਣਾ ਪਿਆ। ਪਰ ਸਾਡੇ ਲਈ ਤਾਂ ਇਹ ਫਿਰ ਬੜੀ ਡਿਸਕਰੇਜਿੰਗ ਸਿਚੁਏਸ਼ਨ ਹੈ ਵੀ ਜੇ 18 ਸਾਲ ਬਾਅਦ ਤੁਹਾਡੇ ਐਡੇ ਵੱਡੇ ਪੇਪਰ ਦਾ ਭਵਿੱਖ ਖਤਰੇ 'ਚ ਹੈ ਤੇ ਅਸੀਂ ਹੁਣ ਜ਼ੋਰ ਲਾ ਕੇ 5-10 ਸਾਲ ਲਾਇਆ, ਜਦੋਂ ਸਾਡਾ ਪੇਪਰ ਜੁਆਇਨ ਹੋਇਆ ਫਿਰ ਇਹਦਾ ਖਤਮਾ ਹੋ ਗਿਆ, ਤੇ ਇਹਦਾ ਮਤਲਬ ਭਵਿੱਖ ਤਾਂ ਫਿਰ ਭਵਿੱਖ ਇੰਨਾ ਨਹੀਂ ਹੈਗਾ। ਲੇਕਿਨ ਮੈਂ ਸਮਝਦਾ ਫਿਰ ਵੀ ਤੁਹਾਨੂੰ ਇਹਨਾਂ ਮੁਲਕਾਂ 'ਚ ਘੱਟੋ ਘੱਟ ਨਾਰਥ ਅਮਰੀਕਾ ਜਿਹਨੂੰ ਤੁਸੀਂ ਸਭ ਗਿਣਦੇ ਆ, ਇੱਕ ਪਰਚਾ ਦੇਸ਼ ਪ੍ਰਦੇਸ਼ ਵਰਗਾ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਤੁਸੀਂ ਆਪਣੀ ਇਸ ਕਮਿਊਨਿਟੀ ਨੂੰ ਪਿੱਛੇ ਨਾਲ ਜੋੜੀ ਰੱਖੋ ਔਰ ਪੰਜਾਬੀ ਜ਼ਬਾਨ ਦੇ ਕਲਚਰ ਨੂੰ ਔਰ ਉੱਥੇ ਦੀ ਸਭਿਅਤਾ ਨੂੰ ਇਸ ਪਰਚੇ ਰਾਹੀਂ ਇੱਥੇ ਵੀ ਕਾਇਮ ਰੱਖੋ ਜਿੱਦਾਂ ਮੈਂ ਰੱਖਿਆ। ਘੱਟੋ ਘੱਟ ਜਿੰਨਾ ਚਿਰ ਜਾ ਸਕੇ ਉਹਨਾਂ ਚਿਰ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਮਿਹਰਬਾਨੀ। ਮੇਰਾ ਖਿਆਲ ਹੈ ਪੱਤਰਕਾਰਾਂ ਨੂੰ ਇੰਨਾ ਵਕਤ ਕਦੀ ਮਿਲਦਾ ਨਹੀਂ, ਇਸ ਵਾਰੀ ਤੁਸੀਂ ਇਹ ਕਿਵੇਂ ਇੰਨਾ ਵਕਤ ਕੱਢਿਆ, ਨਾਰਥ ਅਮਰੀਕਾ ਦਾ ਟੂਰ ਕਰਦੇ ਇੱਥੇ ਵੀ ਆਏ ਹੋ, ਤੇ ਤੁਹਾਡੀ ਜ਼ਰਾ ਨਵਾਜ਼ੀ ਹੈ। ਤੁਹਾਡਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਤੇ ਅਸੀਂ ਯਤਨ ਕਰਾਂਗੇ ਕਿ ਤੁਹਾਡਾ ਇਹ ਜਿਹੜੇ ਵਿਚਾਰ ਹਨ ਅਸੀਂ ਆਪਣੇ ਸਰੋਤਿਆਂ ਤੱਕ। ਤੁਸੀਂ ਹੁਣ ਵੀ ਆਏ ਹੋ ਤੇ ਫਿਰ ਵੀ ਆਉਣਾ, ਤੁਸੀਂ ਜ਼ਰੂਰ ਕਰ ਰਹੇ ਹੋ ਜੀ, ਮੈਂ ਦੋਸਤਾਂ ਨੂੰ ਮਿਲ ਕੇ ਤੇ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੋਰ।